हाँ जी, गुड मॉर्निंग गाइस। अज का अपना टॉपिक है जी एल्स राइटिंग टास्क वन के उपर। एल्स का जो टास्क वन होंगे राइटिंग का, वो उपर ही वीडियो डिपेंड है। बहुत सारे बच्चे कह रहे थे कि सर राइटिंग टास्क वन का स्ट्रक्चर है, राइटिंग टास्क वन की वोकैबलरी दसो भी किदों असं इफेक्टिव वे लिख सकते हैं। सो कोई भी स्टेटमेंट राजे पहले अपने टास्क वन किन्नी तरह के होंगे ने। फस्ट की हो जाता जी पाई चार्ट आ जाता गा, दैन सैकेंड बार चार्ट आ जाता है, दैन थर्ड टेबल ग्राफ आ जाता, दैन प्रोसैस आ जाता, दैन मैप एंड दैन लाइन ग्राफ। ये छे टाइप्स के अपने जिहड़े राइटिंग टास्क वन ने जी, जिहड़े उन्हां विचों एग्जाम दे विच आउंदे नेगे, किहड़े किहड़े पाई चार्ट, बार ग्राफ, टेबल ग्राफ, प्रोसैस, मैप एंड लाइन ग्राफ। हुण राजे कोई भी टास्क लै लो, तुसीं इहनूं इंट्रोडक्शन किद्दां लिखदे हो? कोई भी टास्क तुहानूं एग्जाम दे विच आउंदा, तुहानूं मॉक टैस्ट दे विच आउंदा, तुसीं किद्दां लिख दिंदे हो? आह एग्जाम्पल लै लो, एक एग्जाम्पल अपने कोल टास्क इह। द बार चार्ट शोज द डिवोर्स रेट्स इन टू यूरोपियन कंट्रीज फ्रॉम 2011 टू 2015। इन्होंने की किया जी, भी बार ग्राफ अपने को बार चार्ट हैगा, वह की शो कर रहा है डिवोर्स रेट्स कितों के यूरोपियन कंट्रीज के, कि किन्या टाइम है जी 2011 तो 2015 का। हुण इहनूं आपां तुसीं नॉर्मली किद्दां लिख दोगे? द बार चार्ट या द बार ग्राफ शोज द इनफॉर्मेशन अबाउट द डिवोर्स रेट्स इन द यूरोपियन कंट्रीज इन द गिवन एपिच। उन्होंने टाइम देता, सिंपली एक्सप्लेन करता। बट आप देखो तुम इंट्रोडक्शन आप किस तरह इफेक्टिव वे लिख सकते हैं। स्टार्टिंग किदा करनी है गी, द इनफॉर्मेशन अबाउट द, इनफॉर्मेशन अबाउट द कादे बारे है जी? डिवोर्स रेट्स से, इनफॉर्मेशन अबाउट द डिवोर्स रेट्स इन द डिफरेंट, टू आ गए जी, टू नूं तुसीं डिफरेंट लिख लो, अलग अलग टू डिफरेंट कंट्रीज ऑफ यूरोप, भी यूरोप दीयां दो डिफरेंट कंट्रीज दे विच जी। हुण अपना एक पॉइंट की रह गया, टाइमिंग एक्सप्लेन करो। इन्होंने फ्रॉम दिता होया, एक गल हमेशा ध्यान रखनी है राजे, जे तो तुसीं फ्रॉम लिख रहे हो तो एज इट इज़ अपना सेम टू सेम आजूगा। आपां होर की लिख सकते हैं, डिफरेंट कंट्रीज ऑफ यूरोप बिटवीन, एक बिटवीन वर्ड हुंदा जी, किन्ने टाइम दे विचाले, बिटवीन 2011 एंड 2015। ये ध्यान च रखना राजे, जो बिटवीन पाओगे उदों इत्थे एंड आऊगा, जब फ्रॉम पाओगे दैन इत्थे की आऊगा, टू आऊगा। हुण देखो, इनफॉर्मेशन अबाउट द डिवोर्स रेट्स इन डिफरेंट कंट्रीज ऑफ यूरोप बिटवीन 2011 एंड 15 कादे विच है जी? वह बार ग्राफ दे विच हैगी, इज डिपिक्टड। डिपिक्टड का मीनिंग की हुंदा जी? उन्होंने शो की हैगी, डिपिक्टड इन द रेंडर्ड। हुण रेंडर्ड की हुंदा जी? गिवन। बार चार्ट है जी, बार चार्ट नूं तुसीं की कह दिंदे हो? बार चार्ट किहड़ा हुंदा जी? ए वाला हुंदा गा बार ग्राफ जिहड़ा हुंदा, इहनूं आपां की कह सकदे हां? रेंडर्ड पिलर रीप्रजेंटेशन, भी जिहड़ी इह पिलर रीप्रजेंटेशन हैगी, उहदे विच आपां नूं इनफॉर्मेशन दित्ती गई है कादी? डिवोर्स रेट्स की, कदियाँ कंट्रिया के यूरोप के किन्ना टाइम है जी? 2011 तो 2015 के। हुण राजे ये तो थोड़ा बार ग्राफ आ गया जी, जिथे थोड़ा पाई चार्ट आ जाता, पाई चार्ट की जगह तुसीं की लिख सकते सीगे? सर्कुलर रीप्रजेंटेशन, ठीक है जी। थोड़े कोल कोई टेबल ग्राफ आ जाता, कोई टेबल चार्ट आ जाता, टेबल चार्ट नूं आपां की लिख सकते सीगे? टैबुलर रीप्रजेंटेशन। मान लो थोड़े कोल लाइन ग्राफ आ जाता, लाइन ग्राफ नूं तुसीं की लिख सकते होंगे? लीनियर रीप्रजेंटेशन, ठीक है जी। अलग अलग वेज आ राजे, भी किदां आपां उहदी इंट्रोडक्शन जिहड़ी उहनूं इफेक्टिव बना सकदे। देखो हुण कित्थे आपां सिंपल लिखना सीगा, तां बार ग्राफ शोज द डिटेल्स ऑफ डिवोर्स रेट्स, कित्थे आपां नूं मोल्ड करके लिखता? द इनफॉर्मेशन अबाउट द डिवोर्स रेट्स इन द डिफरेंट कंट्रीज ऑफ यूरोप बिटवीन 2000 एंड 2015 इज डिपिक्टड इन द रेंडर्ड पिलर रीप्रजेंटेशन। बार ग्राफ की जगह आप की वर्ड यूज कर लिया जी? पिलर रीप्रजेंटेशन। शो की जगह आप की कर लिया? डिपिक्टड। गिवन की जगह आप वर्ड की यूज कर लिया? रेंडर्ड। सो ये तीन वर्ड्स ने जी, तीन वोकैबलरी अलग अलग वर्ड्स ने जिन्होंने आप इंट्रोडक्शन यूज कर सकते हैं। दैन जो थोड़ा पाई चाड़ा तुम सर्कुलर लिख सकते हो, इन द सर्कुलर रीप्रजेंटेशन, इन द टैबुलर रीप्रजेंटेशन, इन द लीनियर रीप्रजेंटेशन। हुण अगे देखो राजे, इन्हों लिखण का तरीका की है? आपको कोई भी तुसी टास्क मान लो, थोड़ा टास्क के देता जी, भी वो इन्ना
10% ਹੈਗਾ, ਉਹ 25% ਆ, ਦੈਨ ਉਹ 26% ਆ, ਉਹ 32% ਆ, ਉਹ 49% ਆ, 50% ਆ। ਇਦਾਂ ਹੀ ਆਪਾਂ ਨੂੰ ਪ੍ਰਪੋਰਸ਼ਨ ਗਿਵਨ ਹੁੰਦੇ ਨੇ ਜੀ ਬਾਇਓਗ੍ਰਾਫ ਦੇ ਵਿੱਚ ਜਾਂ ਕਿਸੇ ਵੀ ਚਾਰਟ ਦੇ ਵਿੱਚ, ਪਾਈ ਚਾਰਟ ਦੇ ਵਿੱਚ ਮੋਸਟਲੀ। ਸੋ ਇਹਨਾਂ ਨੂੰ ਆਪਾਂ ਕਿੱਦਾਂ ਲਿਖ ਸਕਦੇ ਹਾਂਗੇ, ਤੁਸੀਂ ਇੱਕ ਧਿਆਨ ਦੇਣਾ ਜਦੋਂ ਤੁਸੀਂ ਯੂਜ਼ ਕਰੋਗੇ ਤੁਸੀਂ ਪਰਸੈਂਟੇਜ ਲਿਖੋਗੇ ਵੀ ਇਹ ਕੰਟਰੀ ਦੇ ਵਿੱਚ 10% ਵੱਧ ਗਿਆ, ਉਹ ਕੰਟਰੀ ਦੇ ਵਿੱਚ 25% ਵੱਧ ਗਿਆ, ਸੈਕਿੰਡ ਦੇ ਵਿੱਚ 26% ਵੱਧ ਗਿਆ। ਬਟ ਇਹਨਾਂ ਨੂੰ 10% ਦੀ ਜਗ੍ਹਾ ਤੁਸੀਂ ਹੋਰ ਕੀ ਲਿਖ ਸਕਦੇ ਹੋ ਜੀ? ਕੋਈ 10% ਕੀ ਹੈ ਜੀ? ਇੱਕ ਅਟੀਨੀ ਫਰੈਕਸ਼ਨ ਵਿਟ ਇਜ਼ ਇਨਕਰੀਜ਼ਡ ਬਾਏ ਆ ਟਿਨੀ ਫਰੈਕਸ਼ਨ। 25% ਨੂੰ ਆਪਾਂ ਕੀ ਕਹਿ ਦਿੰਦੇ ਹਾਂ ਜੀ? ਕੁਆਟਰ ਕਹਿ ਦਿੰਦੇ ਹੈਗੇ, 100% ਦਾ ਚੌਥਾ ਹਿੱਸਾ ਕੁਆਟਰ। 50% ਨੂੰ ਆਪਾਂ ਕੀ ਕਹਿ ਦਿੰਦੇ ਹਾਂ ਜੀ? ਹਾਫ, ਵੀ ਉਹਦਾ ਹਾਫ ਵੱਧ ਗਿਆ। 51% ਨੂੰ ਕੀ ਕਹਿ ਦਾਂਗੇ ਜੀ? ਜਸਟ ਓਵਰ ਹਾਫ, ਵੀ ਹਾਫ ਤੋਂ ਥੋੜ੍ਹਾ ਕੁ ਉੱਪਰ, ਠੀਕ ਹੈ ਜੀ। 24%, 23% ਇਹਨਾਂ ਨੂੰ ਕੀ ਕਹਿ ਸਕਦੇ ਹਾਂਗੇ? ਲੈਸ ਦੈਨ ਆ ਕੁਆਟਰ, ਵੀ ਕੁਆਟਰ ਤੋਂ ਘੱਟ। ਹੁਣ ਇਹ ਵਰਡਸ ਨਾਲ ਜੀ ਇਹਨਾਂ ਨੂੰ ਆਪਾਂ ਯੂਜ਼ ਕਰ ਸਕਦੇ ਹਾਂਗੇ ਤਾਂ ਕਿ ਜਿਹੜੀ ਆਪਣੀ ਪਰਸੈਂਟੇਜ ਆ ਉਹਦੀ ਰੈਪੂਟੇਸ਼ਨ ਆ ਜਿਹੜੀ ਉਹ ਨਾ ਹੋਵੇ, ਕਿਉਂਕਿ ਵਾਰ ਵਾਰ ਆਪਾਂ ਪਰਸੈਂਟੇਜ ਲਿਖਾਂਗੇ, ਵਾਰ ਵਾਰ ਆਪਾਂ ਇਹ ਵਰਡ ਯੂਜ਼ ਕਰਾਂਗੇ ਤਾਂ ਆਪਣੀ ਜਿਹੜੀ ਪਰਸੈਂਟੇਜ ਆ, ਪਰਸੈਂਟ ਨੂੰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕੀ ਲਿਖ ਦੋਗੇ? ਪ੍ਰਪੋਰਸ਼ਨ। ਬਟ ਉਹ ਕੀ ਹੋਊਗਾ, ਕਿੰਨੇ ਕੁ ਵਾਰ ਤੁਸੀਂ ਪ੍ਰਪੋਰਸ਼ਨ ਵਰਡ ਯੂਜ਼ ਕਰ ਲਓਗੇ, ਉਹ ਹਮੇਸ਼ਾ ਕੀ ਹੋ ਜੂਗਾ? ਤੁਹਾਡਾ ਰੈਪੀਟੇਸ਼ਨ ਹੋਊਗੀ, ਉਹਦੇ ਕਰਕੇ ਜਿਹੜੇ ਤੁਹਾਡੇ ਬੈਂਡ ਸਕੋਰ ਨੇ ਉਹ ਡਿਡਕਟ ਹੋਣਗੇ। ਤਾਂ ਇਹਨਾਂ ਨੂੰ ਆਪਾਂ ਕਿਵੇਂ ਯੂਜ਼ ਕਰ ਸਕਦੇ ਹਾਂਗੇ? ਵੀ 10% ਆ, 6% ਆ, 8%, ਇਹ ਕੀ ਹੈ ਜੀ? ਇੱਕ ਟਿਨੀ ਫਰੈਕਸ਼ਨ ਆ। 25% ਇਹ ਕੀ ਹੈ ਜੀ? ਇਹ ਕੁਆਟਰ ਹੋ ਗਿਆ। 50% ਹੈ ਜੀ, ਇਹ ਹਾਫ ਹੋ ਗਿਆ, ਵੀ ਹਾਫ ਆਫ ਦਾ ਪਾਪੂਲੇਸ਼ਨ ਇਨਕਰੀਜ਼, ਦਾ ਹਾਫ ਆਫ ਦਾ ਡਾਇਵੋਰਸ ਰੇਟਸ ਇਨਕਰੀਜ਼ਡ। ਇੱਦਾਂ ਇੱਦਾਂ ਆਪਾਂ ਜਿਹੜੇ ਕਿ ਇਹ ਵਰਡਸ ਦੇ ਵਿੱਚ ਇਹਨਾਂ ਨੂੰ ਲਿਖ ਸਕਦੇ ਹਾਂਗੇ, ਫਰੈਕਸ਼ਨ ਦੇ ਵਿੱਚ ਅਜੋ ਲਿਖ ਸਕਦੇ ਹਾਂਗੇ। ਨੈਕਸਟ ਹੁਣ ਆਪਣਾ ਕੀ ਹੁੰਦਾ ਰਾਜੇ? ਜਿਹੜੀਆਂ ਚੇਂਜਸ ਹੁੰਦੀਆਂ ਨੇ, ਚੇਂਜਸ ਆ, ਕੋਈ ਲਾਈਨ ਗ੍ਰਾਫ ਦੇ ਵਿੱਚ ਚੇਂਜ ਆ ਗਿਆ ਜੀ, ਤੁਹਾਡੇ ਕੋਲ ਲਾਈਨ ਗ੍ਰਾਫ ਆ, ਆਹ ਲਾਈਨ ਇੱਥੋਂ ਗ੍ਰਾਫ ਐਂ ਚੱਲ ਰਿਹਾ, ਇੱਥੋਂ ਦੈਨ ਡਾਊਨ ਆ ਗਿਆ, ਫਿਰ ਇੱਥੋਂ ਇਨਕਰੀਜ਼ ਹੋ ਗਿਆ, ਫਿਰ ਡਾਊਨ ਆ ਗਿਆ, ਫਿਰ ਸਟੈਡੀ ਚੱਲ ਪਿਆ, ਫਿਰ ਥੋੜ੍ਹਾ ਡਾਊਨ ਆ ਗਿਆ, ਫਿਰ ਇੱਦਾਂ ਇੱਦਾਂ ਚੱਲ ਪਿਆ। ਹੁਣ ਇਹ ਗ੍ਰਾਫਸ ਨੇ ਜੀ, ਇਹਨਾਂ ਨੂੰ ਆਪਾਂ ਤੁਸੀਂ ਕਿੱਥੇ ਦੇਖੋਗੇ? ਇੱਕ ਚੀਜ਼ ਕੀ ਹੁੰਦੀ ਹੈਗੀ ਜਿੱਥੇ ਬਹੁਤ ਜ਼ਿਆਦਾ ਚੇਂਜ ਹੋ ਜਾਂਦਾ, ਕੀ ਮੀਨਿੰਗ ਹੋ ਗਿਆ ਇਹਦਾ? ਗ੍ਰੇਟ ਚੇਂਜ। ਹੋਰ ਕੀ ਹੋ ਜਾਂਦੀ ਹੈ? ਇੱਕ ਜਿੱਥੇ ਜ਼ਿਆਦਾ ਵੱਡਾ ਚੇਂਜ ਹੁੰਦਾ, ਬਿਗ ਚੇਂਜ, ਠੀਕ ਹੈ ਜੀ। ਦੈਨ ਆਪਣੇ ਕੋਲ ਕੀ ਹੋ ਜਾਂਦਾ? ਵੀ ਕੋਈ ਮੀਡੀਅਮ ਐਵਰੇਜ ਚੇਂਜ ਹੋਇਆ, ਤੁਹਾਨੂੰ ਕੀ ਕਹਾਂਗੇ ਆਪਾਂ? ਮੀਡੀਅਮ ਚੇਂਜ, ਠੀਕ ਹੈ ਜੀ। ਹੁਣ ਇਹਨਾਂ ਦੀ ਜਗ੍ਹਾ ਤੁਸੀਂ ਕੀ ਚੀਜ਼ ਯੂਜ਼ ਕਰ ਸਕਦੇ ਹੋ? ਇਹ ਵੋਕੈਬਲਰੀ ਵਰਡਸ ਨੇ ਰਾਜੇ, ਤੁਹਾਡੀਆਂ ਵੇਰੀਏਸ਼ਨ ਦੇ ਲਈ, ਵੋਕੈਬਲਰੀ ਵਰਡਸ ਫੋਰ ਵੇਰੀਏਸ਼ਨ। ਹੁਣ ਰਾਜੇ ਕੋਈ ਤੁਹਾਨੂੰ ਗ੍ਰੇਟ ਚੇਂਜ, ਕੋਈ ਸਭ ਤੋਂ ਵੱਡਾ ਚੇਂਜ ਹੋ ਰਿਹਾ, ਉਹਨੂੰ ਤੁਸੀਂ ਕੀ ਲਿਖ ਸਕਦੇ ਹੋਗੇ? ਸਬਸਟੈਂਸ਼ੀਅਲ। ਹੋਰ ਕੀ ਲਿਖ ਸਕਦੇ ਹੋਗੇ? ਇਨੋਰਮਸ। ਦੈਨ ਕੀ ਯੂਜ਼ ਆਜੂਗਾ? ਓਵਰਵੈਲਮਿੰਗ। ਨੈਕਸਟ ਜੇ ਕੋਈ ਬਿਗ ਚੇਂਜ ਆ ਰਿਹਾ ਉਹਦੇ 'ਚ ਆਪਾਂ ਕੀ ਲਿਖ ਸਕਦੇ ਹਾਂਗੇ? ਸਿਗਨੀਫਿਕੈਂਟ ਚੇਂਜ ਆ ਗਿਆ, ਸਿਗਨੀਫਿਕੈਂਟ। ਹੋਰ ਕੀ ਆ ਸਕਦਾ ਜੀ? ਕੰਸਿਡਰੇਬਲ ਚੇਂਜ ਆ ਗਿਆ। ਮੀਡੀਅਮ ਚੇਂਜ ਵਾਸਤੇ ਆਪਾਂ ਕੀ ਲਿਖ ਸਕਦੇ? ਸਮਵਰਡ ਚੇਂਜ, ਸਮਵਰਡ ਚੇਂਜ, ਮੋਡਰੇਟ ਚੇਂਜ, ਠੀਕ ਹੈ ਜੀ। ਇਹ ਦੋ ਤਿੰਨ ਤਿੰਨ ਵਰਡਸ ਨੇ ਜਿਹੜੇ ਕਿ ਆਪਣੇ ਹਰ ਇੱਕ ਟਾਸਕ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂਗੇ। ਦੈਨ ਜੋ ਕਿ ਆਪਾਂ ਨੂੰ ਰੈਪਿਡ ਚੇਂਜ ਹੋ ਰਿਹਾ ਹੈਗਾ, ਰੈਪਿਡ ਚੇਂਜ ਲਈ ਆਪਾਂ ਕੀ ਵਰਡ ਯੂਜ਼ ਕਰ ਸਕਦੇ ਹਾਂਗੇ, ਕੀ ਵੋਕੈਬਲਰੀ ਆ ਜਿਹੜੀ ਆਪਾਂ ਉਹਦੇ ਲਈ ਯੂਜ਼ ਕਰ ਸਕਦੇ ਹਾਂਗੇ, ਉਹ 'ਚ ਕੀ ਆਜੂਗਾ? ਰੈਪਿਡਲੀ, ਡਰਾਮੈਟਿਕਲੀ, ਸ਼ਾਰਪਲੀ, ਹਰਿਡਲੀ, ਇੱਦਾਂ ਦੇ ਬਹੁਤ ਸਾਰੇ ਵਰਡ ਨੇ ਰਾਜੇ ਸਪੀਡਲੀ, ਜਿਹੜੇ ਕਿ ਆਪਾਂ ਇਹਨਾਂ ਦੇ ਵਿੱਚ ਯੂਜ਼ ਕਰ ਸਕਦੇ ਹਾਂ ਕਿ ਜਦੋਂ ਰੈਪਿਡ ਚੇਂਜ ਹੁੰਦੀ ਆ। ਮੋਡਰੇਟ ਚੇਂਜ ਤਾਂ ਕੋਈ ਘੱਟ ਚੇਂਜ ਹੁੰਦੀ, ਉਹਦੇ ਲਈ ਆਪਾਂ ਵਰਡ ਯੂਜ਼ ਕਰ ਸਕਦੇ ਹਾਂਗੇ ਮੋਡਰੇਟਲੀ। ਹੋਰ ਕੀ ਵਰਡ ਆ ਸਕਦਾ ਜੀ? ਗ੍ਰੈਜੂਅਲੀ, ਪ੍ਰੋਗਰੈਸਿਵਲੀ, ਇਹ ਬਹੁਤ ਸਾਰੇ ਵਰਡ ਨੇ ਗੇ ਜਿਹੜੇ ਆਪਾਂ ਗੇ ਟਾਸਕ ਵਨ ਦੀਆਂ ਜੋ ਚੇਂਜਸ ਨੇ ਜੋ ਉਹਨਾਂ ਦੇ ਵਿੱਚ ਆਪਾਂ ਉਹਨਾਂ ਨੂੰ ਮੈਨਸ਼ਨ ਕਰ ਸਕਦੇ ਹਾਂਗੇ ਤਾਂ ਕਿ ਜੋ ਆਪਣੀ ਜਿਹੜੀ ਰੈਪੀਟੇਸ਼ਨ ਹੈਗੀ, ਵਰਡਸ ਦੀ ਰੈਪੀਟੇਸ਼ਨ ਆ, ਉਹ ਨਾ ਹੋਵੇ। ਸੋ ਬੇਸਿਕਲੀ ਧਿਆਨ ਦੇਣ ਵਾਲੀ ਚੀਜ਼ ਕੀ ਹੈਗੀ ਵੀ ਆਪਣੀ ਇੰਟਰੋਡਕਸ਼ਨ ਆ ਜਿਹੜੀ ਉਹਨੂੰ ਆਪਾਂ ਕਿੱਦਾਂ ਇਫੈਕਟਿਵ ਬਣਾਉਣਾ। ਇੰਟਰੋਡਕਸ਼ਨ ਦੇਖੋ ਆਪਾਂ ਸਿੱਧਾ ਮੋਲਡ ਕਰਕੇ ਉਹਨੂੰ ਪੈਰਾਫਰੇਜ਼ ਕਰਕੇ ਲਿਖਿਆ, ਦਾ ਇਨਫੋਰਮੇਸ਼ਨ ਅਬਾਊਟ ਦਾ ਡਾਇਵੋਰਸ ਰੇਟਸ ਇਨ ਦਾ ਡਿਫਰੈਂਟ ਕੰਟਰੀਜ਼ ਆਫ ਯੂਰਪ ਬਿਟਵੀਨ 2011 ਐਂਡ 2015। ਬਿਟਵੀਨ ਵਰਡ ਦਾ ਧਿਆਨ ਰੱਖਣਾ, ਬਿਟਵੀਨ ਕੀ ਹੁੰਦਾ ਰਾਜੇ? ਕੁਝ ਸਮੇਂ ਦੇ ਵਿਚਾਲੇ। ਫਰੋਮ ਕੀ ਹੁੰਦਾ ਗਾ? ਵੀ ਇੱਥੋਂ ਲੈ ਕੇ ਉਸ ਸਮੇਂ ਤੱਕ, ਇਹਨਾਂ ਨੇ ਦਿੱਤਾ ਸੀ ਫਰੋਮ 2011 ਟੂ 2015, ਬਟ ਆਪਾਂ ਕੀ ਲਿਖਿਆ? ਬਿਟਵੀਨ। ਬਿਟਵੀਨ ਦਾ ਮੀਨਿੰਗ ਕੀ ਹੁੰਦਾ ਜੀ? ਕੋਈ ਵਿਚਾਲੇ ਉਹਦੇ।
ਤਾਂ ਹਮੇਸ਼ਾ ਧਿਆਨ ਰੱਖਣਾ ਜਦੋਂ ਤੁਸੀਂ ਬਿਟਵੀਨ ਯੂਜ਼ ਕਰੋਗੇ ਕਿਸੇ ਵੀ ਟਾਸਕ ਵਨ ਦੇ ਵਿੱਚ ਤਾਂ ਉੱਥੇ ਟਾਈਮਿੰਗ ਦੇ ਵਿੱਚ ਹਮੇਸ਼ਾ ਜਿਹੜਾ ਵਰਡ ਆ ਉਹ ਐਂਡ ਯੂਜ਼ ਆਉਂਦਾ ਹੁੰਦਾ ਗਾ, ਉਹ ਹਮੇਸ਼ਾ ਐਂਡ ਯੂਜ਼ ਹੋਊਗਾ ਤਾਂ ਕਿ ਆਪਣਾ ਕੋਈ ਵੀ ਗ੍ਰੈਮੈਟੀਕਲ ਐਰਰ ਨਾ ਹੋਵੇ ਆਪਣੀ ਉਹਦੇ ਵਿੱਚ ਲਿਖਣ ਦੇ ਲਈ। ਸੋ ਅੱਗੇ ਆਪਣੇ ਕੀ ਸੀਗਾ, ਬਾਰਗ੍ਰਾਫ ਸੀਗਾ, ਬਾਰਗ੍ਰਾਫ ਨੂੰ ਆਪਾਂ ਕੀ ਲਿਖਤਾ ਜੀ, ਪਿੱਲਰ ਰੀਪ੍ਰਜੈਂਟੇਸ਼ਨ ਲਿਖਤਾ। ਹੁਣ ਜੇ ਪਾਈ ਚਾਰਟ ਹੋਊਗਾ ਆਪਾਂ ਸਰਕੂਲਰ ਰੀਪ੍ਰਜੈਂਟੇਸ਼ਨ ਲਿਖਦਾ, ਟੇਬਲ ਨੂੰ ਟੈਬੂਲਰ ਰੀਪ੍ਰਜੈਂਟੇਸ਼ਨ ਲਿਖ ਦਾਂਗੇ, ਲਾਈਨ ਗ੍ਰਾਫ ਨੂੰ ਲੀਨੀਅਰ ਰੀਪ੍ਰਜੈਂਟੇਸ਼ਨ ਲਿਖ ਦਾਂਗੇ। ਹੋਰ ਧਿਆਨ ਦੇਣ ਵਾਲੀ ਗੱਲ ਕੀ ਆ ਵੀ ਕਦੇ ਵੀ ਜਿਹੜੇ ਰਾਜੇ ਪਰਸੈਂਟੇਜ ਆਪਾਂ ਨੂੰ ਗਿਵਨ ਹੁੰਦੀ ਹੈਗੀ ਉਹਨਾਂ ਨੂੰ ਕਦੇ ਵੀ ਆਪਾਂ ਜਿਹੜਾ ਰਿਪੀਟ ਆ ਉਹ ਨਹੀਂ ਕਰਨਾ ਗਾ। ਰਿਪੀਟ ਕਰਾਂਗੇ ਤਾਂ ਆਪਣੀ ਰੈਪੀਟੇਸ਼ਨ ਹੋਊਗੀ, ਆਪਣੇ ਬੈਂਡ ਸਕੋਰ ਨੇ ਜਿਹੜੇ ਉਹ ਡਿਡਕਟ ਹੋਣਗੇ। ਤਾਂ ਹਮੇਸ਼ਾ ਕੀ ਯੂਜ਼ ਕਰਨਾ, ਇਹ ਮੈਂ ਤੁਹਾਨੂੰ ਅਪਲੋਡ ਜਿਹਨਾਂ ਨੂੰ ਵੀ PDF ਚਾਹੀਦੀ ਹੁੰਦੀ, ਮੇਰੇ ਖੁਦ ਦੀ ਰਾਈਟਿੰਗ ਬੁੱਕ ਆ ਜਿਹੜੀ ਉਹ ਪਬਲਿਸ਼ ਕੀਤੀ ਹੋਈ, ਤੁਸੀਂ ਮੈਥੋਂ ਨੋਟਸ ਲੈ ਸਕਦੇ ਹੋ ਉਹਦੇ ਵਿੱਚੋਂ ਕਿ ਸਰ ਪਰਸੈਂਟੇਜ ਨੂੰ ਕਿੱਦਾਂ ਲਿਖਣਾ, ਕਿੰਨੀ ਪਰਸੈਂਟੇਜ ਨੂੰ ਕਿਹੜੇ ਫਰੈਕਸ਼ਨ ਦੇ ਵਿੱਚ ਕਿਹੜੇ ਵਰਡ ਦੇ ਵਿੱਚ ਆਪਾਂ ਲਿਖ ਸਕਦੇ ਹਾਂਗੇ। ਇਹਦੇ ਨਾਲ ਕੀ ਆ ਰਾਜੇ, ਨਾਲੇ ਤਾਂ ਤੁਹਾਡੇ ਕਨੈਕਟਰਸ ਨੇ ਜਿਹੜੇ ਉਹਨਾਂ ਨੂੰ ਈਜ਼ੀਲੀ ਹੋ ਜਾਂਦਾ ਤੁਹਾਨੂੰ ਲਗਾਉਣ ਦੇ ਲਈ। ਮੋਰ ਓਵਰ ਕੀ ਹੁੰਦਾ, ਤੁਹਾਡੀ ਜਿਹੜੀ ਪਰਸੈਂਟੇਜ ਵਰਡ ਆ ਉਹਦੀ ਰੈਪੀਟੇਸ਼ਨ ਨਹੀਂ ਹੁੰਦੀ। ਸੋ ਧਿਆਨ ਨਾਲ ਹੀ ਤੁਸੀਂ ਕੋਈ ਵੀ ਅਟੈਂਪਟ ਕਰਕੇ ਦੇਖਿਓ, ਆਪਣੇ ਆਪ ਇਹ ਚੀਜ਼ ਯੂਜ਼ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਇਹ ਕਿੰਨੀ ਹੈਲਪਫੁਲ ਆ ਤੁਹਾਡੇ ਲਈ। ਥੈਂਕ ਯੂ, ਜਿਨ੍ਹਾਂ ਨੂੰ ਵੀਡੀਓਜ਼ ਵਧੀਆ ਲੱਗਦੀਆਂ ਨੇ ਪਲੀਜ਼ ਚੈਨਲ ਸਬਸਕ੍ਰਾਈਬ ਕਰੋ ਐਂਡ ਸ਼ੇਅਰ ਕਰੋ।